पढ़ लिख के मुंडे ने जड़े विदेशों जा रहे हैं तो पढ़ाई बारे जरूर जानना चाहते हैं, क्योंकि पढ़ाई तो बिना तुम्हें मैं पहले क्या किया पढ़े जड़े बंदे ने वह विदेशों जाते हैं, जोड़े बेरोजगार ने वही विदेशों जा रहे हैं। मैनू ये लगा जी कि अपनी संस्कृति अपने समाज से रह के परिवार से रह के असी विदेशों नालों वधिया कमा सकते हैं तो अपने बच्चों अपने परिवार को अपने समाज में एक चंगी सेध दे सकते हैं। तो सानू इतने काम कर लगे भावें बंदे भावें बाहरों काम वाले साढ़े को पूरे आ असी भी ओके हाँ पूरे हैं बंदे पर साडा अपना एक मैंबर घट है तो सानू वो उन्ना चिर मज़ा नहीं आता। पैसे नाल ते भरावां भरावां च वी दूरी पै जांदी क्योंकि साढ़े सानू जानण वाले लोग ये कहिंदे सी वी इन्हां ने काम शुरू किया है 10 दिन का खेड है 10 या 15 दिन बाद इन्हां ने अड्डो अड्डी हो जाणा क्योंकि मोस्टली हुंदा इदां। जिहड़ा बिजनेस है खास करके जिहड़ी पार्टनरशिप है वो उत्थे आ जिथे विश्वास है, ठीक है जी। इत्थे साडा कोई मैंबर होवे किन्नी सेल होवे किन्नी ना होवे गल्ले ते साडे तो तिन्नां चों कौन खड़ा है कौन नहीं खड़ा सानू कोई मतलब नहीं है। जॉब तुसी छड़ती है 10 साल जॉब कीती तुसी दस रहे हो जॉब वधिया सी अपना बिजनेस वधिया है? नहीं जी अपना बिजनेस जो है उहदे नाल दा मजा नहीं है किते। तुसी अपने बिजनेस ते जिन्ना टाइम ला लो जिन्नी सिरदर्दी ला लो जिन्नी मेहनत कर लो उहनू जिन्ना मर्जी वड्डा कर लो। तुहाडे जहन दे विच क्यों आया कि विवेलना ही लाया जावे होर वी बिजनेस बहुत सी ते बहुता गुड जिहड़ा बाहरों आ रहा है यूपी चो आ रहा जिहड़ा जिन्हें भी होलसेल दियां दुकानां ते विक रहा जां करियाने वालियां स्टोरां ते विक रहा वह सारे का सारा गुड़ जिहड़ा यूपी का गुड़ आ रहा। मैं सच्चाई दसना चाहवांगा नवंबर की गल करदा अजे गन्ने च ज़्यादा मिठा नहीं हुंदा इस करके सानू जिहड़ा क्वांटल दे विच 9 किलो गुड़ पैंदा कहण दा भाव 50 रुपए के आस पास सानू गन्ना ही पै रहा। मेरे अकॉर्डिंग 50% इन्हां पिंडां दे लोक जिहड़े साडे कोलों गुड़ खड़दे आ ते उह आप कहिंदे आ वी कोई गल नहीं तुसीं 5 रुपए होर भी लैणे लै लो पर चीज़ इवें दी दिओ प्योर ही दिओ। सत श्री अकाल दोस्तों, मैं हाँ तुहाडा दोस्त धर्मवीर जी लाली। अज तुहानू इस तरह की एक स्टोरी दिखाउण जा रहे हैं जिहड़े नौजवान बेरोजगारी की दसदे हुए अपने विदेशों नू जांदे ने जट्टां दे मुंडे जिहड़े ने पैलियां वेच वेच के विदेशों वल नू भजदे ने पर अज तुहानू 3 दोस्तों की इस तरह की मिसाल जिहड़े बने हुए ने वो दोस्त मिसाल इसलिए बने हुए हैं कि उन्होंने रल मिल के एक बिजनेस शुरू किया। तस्वीरां तुहानू दिखा दिंदे वेलना लाया जी जट्टां दे मुंडिया ने जुड़ता वेलना लाया अते 3 दोस्तों ने लाया होया 3 दोस्त जिहड़े जी दोस्ती लिए एक मिसाल बने हुए हैं वीर साढ़े नाल ने गलबात करा जी। भाई पहला सत श्रीकाल जी। सत श्रीकाल वीर जी। सत श्रीकाल जी। मैंने ये दसो पढ़ लिख के नौजवान जोड़े वीर ने साडे जट्टां दे मुंडे ज़्यादातर विदेशों जा रहे हैं तुसी अपना इत्थे बिजनेस शुरू किया की कहना चाहते हो? मैनू ये लगा जी कि अपनी संस्कृति अपने समाज से रह के परिवार से रह के असी विदेशों नालों वधिया कमा सकते हैं तो अपने बच्चों अपने परिवार को अपने समाज में एक चंगी सेध दे सकते हैं तो इतने रह के ही काम वधिया किया जा सकता बाहर जाने की लोड़ की है कि पैसे लावांगे कोलों जी इतने फ्री ऑफ कॉस्ट ये प्रोजेक्ट जिहड़ा तुसीं देख रहे हो एक हिसाब का मैं कहना कि फ्री ऑफ कॉस्ट ही आ मेरा कोई बहुता खर्चा नहीं लगा ये असीं इत्थों कमा के ही इत्थे लाए हुए हैं। जी तुहाडा नाम जान लैंदे आ ते पिंड का एड्रैस भी जान लैंदे आ क्योंकि बहुत सारे नौजवान ने जिहड़े तुहानूं देख रहे ने वो विदेशों नूं जा रहे ने तुसीं उहनां वास्ते मिसाल बने हो जी इत्थे भी जे अपना चाहिए तां बिजनेस वधिया चला सकदा बंदा। तुहाडा नाम सर? मेरा नाम गुरतेज है तो साडा जिहड़ा प्रोजेक्ट है जी ये पिंड धारड़ दे विच है जंडियाला गुरु दे कोले अमृतसर डिस्ट्रिक्ट पै जांदा है तो पिंड धारड़ है। बाकी बेसिकली असी पिंड अलोवाल तो हाँ साडा अपना 3 वीरां दा पिंड अलोवाल है वो तरन तारण जिले च पैंदा इत्थों 8 किलोमीटर दूर है। सानू ये लोकेशन थोड़ी वधिया लगी कि जगह जिहड़ी आ साडी सेंट्रल पोजिशन आ सानू जंडियाला भी कोल पैंदा है अमृतसर भी कोल पैंदे आ तो साडे अपने पिंड भी कोल ने इस एरिए साडा सर्कल है इस करके असी लोकेशन है। मैं जिवें शुरुआत च गया पढ़ लिख के मुंडे ने जिहड़े विदेशों जा रहे ने तुहाडी पढ़ाई बारे जरूर जानना चाहते हैं क्योंकि पढ़ाई तो बिना ਤੁਸੀਂ ਮੈਂ ਪਹਿਲਾਂ ਕਹਿ ਚੁੱਕਿਆ ਪੜ੍ਹੇ ਜਿਹੜੇ ਬੰਦੇ ਨੇ ਉਹ ਵਿਦੇਸ਼ ਵੱਲ ਜਾਂਦੇ ਨੇ ਜਿਹੜੇ ਬੇਰੁਜ਼ਗਾਰ ਨੇ ਉਹ ਵੀ ਵਿਦੇਸ਼ ਵੱਲ ਨੂੰ ਜਾ ਰਹੇ ਨੇ ਤੁਹਾਡੀ ਪੜ੍ਹਾਈ ਕਿੰਨੀ ਹੈ? ਮੈਂ ਸਰ ਐਮਟੈਕ ਕੀਤੀ ਹੋਈ ਹੈ ਇੰਜੀਨੀਅਰਿੰਗ ਦੇ ਵਿੱਚ ਬੇਸਿਕਲੀ ਮੈਂ 10 ਕੁ ਸਾਲ ਹੈੱਡ ਆਫ ਦੀ ਡਿਪਾਰਟਮੈਂਟ ਅਤੇ ਲੈਕਚਰਾਰ ਦੀ ਜੋਬ ਵੀ ਕੀਤੀ ਹੈ ਇੰਜੀਨੀਅਰਿੰਗ ਕਾਲਜ ਦੇ ਵਿੱਚ ਅਤੇ ਹੁਣ ਇੱਥੇ ਆਪਣਾ ਕੰਮ ਕਰ ਰਹੇ ਹਾਂ ਜੀ। ਅਤੇ ਦੋਸਤੀ ਲਈ ਵੀ ਮਿਸਾਲ ਬਣੇ ਹੋਏ ਜੀ 3 ਦੋਸਤ ਹੋ ਤੁਸੀਂ ਮੇਰੇ ਖਿਆਲ ਨਾਲ 3 ਦੋਸਤ ਮਿਸਾਲ ਬਣੇ ਹੋਏ ਨੇ ਕਿੰਨਾ ਜੀ ਪਿਆਰ ਹੈ ਦੋਸਤੀ ਦੇ ਵਿੱਚ? ਬਿਲਕੁਲ ਜੀ ਪਿਆਰ ਇੰਨਾ ਹੈ ਜੀ ਕਿ मतलब काम भावें इतने एक जने का होने चर तेने इतने हाजरी ना लवा लीए सानू आपस आप ही रहिंदा है कि जिदा परिवार दे विच कोई मैंबर बाहर गया होवे ना तो आप घर च हुंदा भी बई यार मैंबर घट है रात नू वेखीदा है रोटी खाण लग्या भी यार बंदा नहीं हैगा तो सानू इतने काम कर लग्या भावें बंदे भावें
ਬਾਹਰੋਂ ਕੰਮ ਵਾਲੇ ਸਾਡੇ ਕੋਲ ਪੂਰੇ ਆ, ਅਸੀਂ ਵੀ ਓਕੇ ਆ, ਪੂਰੇ ਆ ਬੰਦੇ, ਪਰ ਸਾਡਾ ਆਪਣਾ ਇੱਕ ਮੈਂਬਰ ਘੱਟ ਹੈ ਤੇ ਸਾਨੂੰ ਉਹ ਉਹਨਾਂ ਚਿਰ ਮਜ਼ਾ ਨਹੀਂ ਆਉਂਦਾ। ਤੇ ਬਾਕੀ ਕੋਈ ਪ੍ਰੋਬਲਮ ਨਹੀਂ ਆ, ਇੱਦਾਂ ਹੀ ਆ, ਮਤਲਬ ਕੋਈ ਚਲੇ ਜੇ ਪੂਰਾ ਸਾਨੂੰ ਇੱਕ ਦੂਜੇ 'ਤੇ ਯਕੀਨ ਆ, ਪੂਰੀ ਸੈਟੀਸਫੈਕਸ਼ਨ ਆ। ਕਿਉਂਕਿ ਖਾਸ ਕਰਕੇ ਮੈਂ ਦੱਸਣਾ ਚਾਹਾਂਗਾ, ਕਿਉਂਕਿ ਬਿਜ਼ਨਸ ਕਰਨਾ ਹੈ ਹੋਰਾਂ ਵੀਰਾਂ ਨੇ ਵੀ, ਜਿਹੜਾ ਬਿਜ਼ਨਸ ਹੈ ਖਾਸ ਕਰਕੇ ਜਿਹੜੀ ਪਾਰਟਨਰਸ਼ਿਪ ਹੈ ਉਹ ਉੱਥੇ ਆ ਜਿੱਥੇ ਵਿਸ਼ਵਾਸ ਹੈ। ਠੀਕ ਆ ਜੀ, ਇੱਥੇ ਸਾਡਾ ਕੋਈ ਮੈਂਬਰ ਹੋਵੇ, ਕਿੰਨੀ ਸੇਲ ਹੋਵੇ, ਕਿੰਨੀ ਨਾ ਹੋਵੇ, ਗੱਲੇ ਤੇ ਸਾਡੇ ਤੋਂ ਤਿੰਨਾਂ 'ਚੋਂ ਕੌਣ ਖੜਾ ਹੈ ਕੌਣ ਨਹੀਂ ਖੜਾ ਸਾਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਸਾਨੂੰ ਪੈਸੇ ਨਾਲ ਤਾਂ ਭਰਾਵਾਂ ਭਰਾਵਾਂ 'ਚ ਵੀ ਦੂਰੀ ਪੈ ਜਾਂਦੀ। ਕਿਉਂਕਿ ਸਾਡੇ ਸਾਨੂੰ ਜਾਣਨ ਵਾਲੇ ਲੋਕ ਇਹ ਕਹਿੰਦੇ ਸੀ ਵੀ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ 10 ਦਿਨ ਦਾ ਖੇਡ ਹੈ, 10 ਜਾਂ 15 ਦਿਨ ਬਾਅਦ ਇਹਨਾਂ ਨੇ ਅੱਡੋ ਅੱਡੀ ਹੋ ਜਾਣਾ, ਕਿਉਂਕਿ ਮੋਸਟਲੀ ਹੁੰਦਾ ਹੈ ਇੱਦਾਂ। ਪਰ ਬੜੀ ਪਰਮਾਤਮਾ ਦੀ ਕਿਰਪਾ ਹੈ, ਇੱਕ ਆਪਸੀ ਅੰਡਰਸਟੈਂਡਿੰਗ ਇੱਦਾਂ ਦੀ ਆ, ਸਾਡੀ ਆਪਸੀ ਪ੍ਰੇਮ ਇੱਦਾਂ ਦਾ ਹੈ ਕਿ ਜਿਹਨੇ ਉਸ ਪ੍ਰੇਮ ਨੇ ਸਾਨੂੰ ਇੱਕ ਦੂਜੇ ਦਾ ਵਿਸ਼ਵਾਸ ਦੇ ਵਿੱਚ ਜਿਹੜਾ ਤਬਦੀਲ ਕੀਤਾ ਹੋਇਆ, ਸਾਨੂੰ ਕੋਈ ਇਹਦੇ 'ਚ ਮਤਲਬ ਮੁਸ਼ਕਲ ਨਹੀਂ ਆਈ ਬਿਜ਼ਨਸ ਦੇ ਵਿੱਚ। ਫਿਰ ਜੀ ਮੈਨੂੰ ਇਹ ਦੱਸੋ, ਜੋਬ ਤੁਸੀਂ ਛੱਡਤੀ ਹੈ, 10 ਸਾਲ ਜੋਬ ਕੀਤੀ ਤੁਸੀਂ ਦੱਸ ਰਹੇ ਹੋ, ਜੋਬ ਵਧੀਆ ਸੀਗਾ, ਆਪਣਾ ਬਿਜ਼ਨਸ ਵਧੀਆ? ਨਹੀਂ ਜੀ, ਆਪਣਾ ਬਿਜ਼ਨਸ ਜੋ ਹੈ ਉਹਦੇ ਨਾਲ ਦਾ ਮਜ਼ਾ ਨਹੀਂ ਹੈ ਕਿਤੇ। ਤੁਸੀਂ ਟਾਈਮ ਆਪਣੀ ਸਭ ਤੋਂ ਵੱਡੀ ਗੱਲ ਇਹ ਕਿ ਤੁਹਾਡੇ ਕੋਲ ਟਾਈਮ ਖੁੱਲ੍ਹਾ ਹੈ, ਤੁਸੀਂ ਤੁਹਾਡਾ ਮਨ ਕਰਦਾ ਕਰ ਲਓ, ਨਹੀਂ ਮਨ ਕਰਦਾ ਤੁਸੀਂ ਘਰ ਬੈਠ ਜਾਓ, ਟਾਈਮ ਕਿਤੇ ਹੋਰ ਯੂਟੀਲਾਈਜ਼ ਕਰ ਲਓ। ਦੂਜੀ ਚੀਜ਼, ਤੁਸੀਂ ਆਜ਼ਾਦ ਹੋ, ਤੁਹਾਨੂੰ ਬਾਉਂਡੇਸ਼ਨ ਕੋਈ ਨਹੀਂ, ਤੁਸੀਂ ਆਪਣੇ ਬਿਜ਼ਨਸ 'ਤੇ ਜਿੰਨਾ ਟਾਈਮ ਲਾ ਲਓ, ਜਿੰਨੀ ਸਿਰਦਰਦੀ ਲਾ ਲਓ, ਜਿੰਨੀ ਮਿਹਨਤ ਕਰ ਲਓ, ਉਹਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ, ਇੱਕ ਪੁਆਇੰਟ ਤੋਂ ਸ਼ੁਰੂ ਕਰਕੇ ਉਹਨੂੰ ਆਲ ਓਵਰ ਦੀ ਵਰਲਡ ਜਿੰਨਾ ਮਰਜ਼ੀ ਉਹਦਾ ਫੈਲਾਅ ਕਰ ਲਓ। ਸੋ ਇਹ ਸਾਰੀਆਂ ਚੀਜ਼ਾਂ ਬਿਜ਼ਨਸ ਦੇ ਵਿੱਚ ਬੰਦਾ ਜ਼ਿਆਦਾ ਗਰੋ ਕਰਦਾ। ਬਾਕੀ ਜ਼ਰੂਰੀ ਨਹੀਂ ਹੁੰਦਾ ਕਿ ਪੈਸਾ ਹੀ ਸਭ ਕੁਝ ਹੁੰਦਾ, ਇੱਕ ਮਨ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ ਕਿ ਮੈਂ ਆਹ ਕੰਮ ਕਰਕੇ ਸੰਤੁਸ਼ਟ ਹਾਂ। ਅਤੇ ਸੋ ਉਹ ਚੀਜ਼ ਹੈ ਕਿ ਇੱਕ ਸੈਟੀਸਫੈਕਸ਼ਨ ਹੈ, ਚਾਹੇ ਹੱਥੀਂ ਕੰਮ ਕਰਨਾ ਪੈਂਦਾ ਹੈ, ਚਾਹੇ ਜੋ ਮਰਜ਼ੀ ਹੈ, ਪਰ ਇੱਕ ਸੈਟੀਸਫੈਕਸ਼ਨ ਹੈ ਮਨ ਨੂੰ ਕਿ ਹਾਂ ਬਈ ਕਰ ਰਹੇ ਹਾਂ ਅਤੇ ਖੁਸ਼ ਹਾਂ। ਮੈਨੂੰ ਇਹ ਦੱਸੋ ਵੀਰ ਜੀ, ਵੇਲੇ ਦਾ ਅਸੀਂ ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਹਾਂ, ਜੁੜਦੇ ਵੇਲੇ ਜਿਹੜੇ ਲਾਏ ਹੁੰਦੇ ਨੇ, ਤੁਹਾਡੇ ਜਹਿਨ ਦੇ ਵਿੱਚ ਕਿਉਂ ਆਇਆ ਕਿ ਵੇਲਾ ਹੀ ਲਾਇਆ ਜਾਵੇ, ਹੋਰ ਵੀ ਬਿਜ਼ਨਸ ਬਹੁਤ ਸੀ? ਹਾਂਜੀ, ਮੈਂ ਅੱਗੇ ਵੀ ਗੱਲ ਕਰ ਰਿਹਾ ਸੀ ਕਿ ਜਿੱਦਾਂ ਨਾ ਮਤਲਬ ਇਸ ਵੇਲੇ ਸਭ ਤੋਂ ਜਿਹੜੀ ਵੱਡੀ ਪ੍ਰੋਬਲਮ ਆ ਰਹੀ ਆ, ਜਿਉਂ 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 ਡੱਬਾ ਬੰਦ ਭੋਜਨ ਆਇਆ, ਤਿਉਂ ਤਿਉਂ ਡੱਬਾ ਬੰਦ ਭੋਜਨ ਆਉਣ ਦੇ ਨਾਲ, ਇੰਡਸਟਰੀ ਆਉਣ ਦੇ ਨਾਲ, ਤੁਸੀਂ ਵੇਖੋ ਉਦੋਂ ਤੋਂ ਹੀ ਹੋਸਪਿਟਲ ਆਏ। ਜੇ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੋਗੇ, ਜਦੋਂ ਤੋਂ ਲੇਜ਼ ਕੁਰਕਰੇ ਆਏ ਆ, ਜਦੋਂ ਤੋਂ ਡੱਬਾ ਬੰਦ ਬਿਸਕਿਟ ਆਏ ਆ, ਜਦੋਂ ਤੋਂ ਫਾਸਟ ਫੂਡ ਆਇਆ, ਇੰਡਸਟਰੀ ਆਈ ਆ, ਮੈਕਡੋਨਲ ਆਏ ਆ, ਉਦੋਂ ਹੀ ਨਾਲ ਦੀ ਨਾਲ IVY ਅਤੇ ਐਸਕੋਟ ਵਰਗੀਆਂ ਚੇਨਸ ਵੀ ਸਾਡੇ ਸ਼ਹਿਰਾਂ 'ਚ ਆ ਗਈਆਂ। ਹੁਣ ਇਹ ਹੋ ਸਕਦਾ ਆਉਣ ਵਾਲੇ ਸਮੇਂ 'ਚ ਸਾਡੀਆਂ ਤਹਿਸੀਲਾਂ ਖਡੂਰ ਸਾਹਿਬ, ਜੰਡਿਆਲੇ ਵਰਗੇ ਕਸਬਿਆਂ 'ਚ ਵੀ ਆ ਜਾਣ। ਕਾਰਨ ਅਸੀਂ ਕੈਮੀਕਲ, ਉਹ ਜਿੰਨੇ ਵੀ ਡੱਬਾ ਬੰਦ ਫੂਡ ਆ, ਕੈਮੀਕਲ ਪੈਂਦਾ ਸਭ ਦੇ ਵਿੱਚ, ਬਹੁਤ ਸਾਰੇ ਕੈਮੀਕਲ ਜਿਹੜੇ ਯੂਜ਼ ਹੁੰਦੇ ਆ, ਉਹਨਾਂ ਨੂੰ ਪ੍ਰਜ਼ਰਵ ਕੀਤਾ ਜਾਂਦਾ। ਅਤੇ ਅਸੀਂ ਇਹ ਸੋਚਿਆ ਕਿ ਜੇ ਕੰਮ ਕਰਨਾ ਹੈ ਤਾਂ ਸਮਾਜ ਨੂੰ ਕੋਈ ਇਹੋ ਜਿਹੀ ਸੇਧ ਵੀ ਮਿਲੇ, ਉਹਨਾਂ ਨੂੰ ਉਹਨਾਂ ਦੀ ਸਿਹਤ ਲਈ ਕੋਈ ਵਧੀਆ ਚੀਜ਼ ਪ੍ਰੋਡਕਟ ਇਹੋ ਜਿਹਾ ਦਿੱਤਾ ਜਾਵੇ, ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਕਿ ਪੁੰਨ ਤਾਂ ਹੈਗਾ ਹੀ ਹੈਗਾ ਅਤੇ ਨਾਲ ਫਲੀਆਂ ਵੀ ਹੋਣ। ਪਰ ਮੈਨੂੰ ਇਹ ਦੱਸੋ, ਵੇਲੇ ਤਾਂ ਹੋਰ ਵੀ ਬੜੇ ਨੇ, ਇੰਨੇ ਵੇਲੇ ਛੱਡ ਕੇ ਆਮ ਜਨਤਾ ਤੁਹਾਡੇ ਵੇਲੇ ਤਾਂ ਜਿਉਂ ਪਹੁੰਚੇ ਜੀ, ਤੁਹਾਡਾ ਜੁੜ ਦੇ ਵਿੱਚ ਕਿਹੜੀ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਦੂਜਿਆਂ ਨੂੰ ਲੱਗਦਾ ਹੈ ਤੁਹਾਡੇ ਨੂੰ? ਪਹਿਲੀ ਗੱਲ ਤਾਂ ਇਹ ਆ ਵੀਰ ਜੀ ਕਿ ਜਿਹੜਾ ਗੁੜ ਦਾ ਧੰਦਾ ਹੈ ਉਹ ਬਹੁਤ ਜ਼ਿਆਦਾ ਹੇਰਾ ਫੇਰੀ ਵਾਲਾ, ਮਤਲਬ ਇਹਦੇ 'ਚ ਜਿੱਦਾਂ ਆਪਾਂ ਦੁੱਧ ਦਾ ਕਹਿ ਦਿੰਦੇ ਹਾਂ ਕਿ ਜਿੰਨੀ ਸਾਡੀ ਯੂਟੀਲਾਈਜੇਸ਼ਨ ਦੁੱਧ ਦੀ ਹੈਗੀ ਆ, ਉਦੋਂ ਕਿਤੇ ਵੱਧ ਕੰਜ਼ਪਸ਼ਨ ਹੈ, ਉਹੀ ਹਾਲ ਗੁੜ ਦਾ ਹੈ। ਗੁੜ ਉਹਨਾਂ ਮਤਲਬ ਗੁੜ ਜਿਹੜਾ ਜਿਹੜੀ ਪ੍ਰੋਡਕਸ਼ਨ ਆ ਉਨੀ ਨਹੀਂ ਹੋ ਰਹੀ ਪਿਓਰ ਗੁੜ ਦੀ ਜਿੰਨੀ ਕਿ ਯੂਟੀਲਾਈਜੇਸ਼ਨ ਆ। ਜਿਹੜਾ ਨਕਲੀ ਗੁੜ ਬਣ ਰਿਹਾ, ਜਿਹੜਾ ਸੀਰੇ ਤੋਂ ਅਤੇ ਮਿੱਲਾਂ ਦੀ ਗੰਦੀ ਮਿੰਦੀ ਖੰਡ ਤੋਂ ਬਣਾਇਆ ਜਾ ਰਿਹਾ, ਉਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ। ਓਰੀਜਨਲ ਗੁੜ ਖਾਸ ਕਰਕੇ ਇਸ ਏਰੀਏ ਦੇ ਵਿੱਚ ਜਿੱਥੇ ਤੁਸੀਂ ਇਸ ਬੈਲਟ 'ਚ ਖੜ੍ਹੇ ਹੋ, ਇੱਥੇ ਕੋਈ ਵੀ ਜਿਹੜਾ ਆਸ ਪਾਸ ਕ੍ਰੈਸ਼ਰ ਨਹੀਂ ਹੈਗਾ, ਜੇ ਕੋਈ ਇੱਕ ਅੱਧਾ ਹੀ ਹੈ, ਅਤੇ ਬਹੁਤਾ ਗੁੜ ਜਿਹੜਾ ਉਹ ਬਾਹਰੋਂ ਆ ਰਿਹਾ, UP 'ਚੋਂ ਆ ਰਿਹਾ, ਜਿਹੜਾ ਜਿੰਨਾ ਵੀ ਹੋਲਸੇਲ ਦੀਆਂ ਦੁਕਾਨਾਂ 'ਤੇ ਵਿਕ ਰਿਹਾ ਜਾਂ ਕਰਿਆਨੇ ਵਾਲੀਆਂ ਸਟੋਰਾਂ 'ਤੇ ਵਿਕ ਰਿਹਾ, ਉਹ ਸਾਰੇ ਦਾ ਸਾਰਾ ਗੁੜ ਜਿਹੜਾ UP ਦਾ ਗੁੜ ਆ ਰਿਹਾ। ਮੈਂ ਸੱਚਾਈ ਦੱਸਣਾ ਚਾਹਾਂਗਾ, ਨਵੰਬਰ ਦੀ ਗੱਲ ਕਰਦਾ, ਅਜੇ ਗੰਨੇ 'ਚ ਜ਼ਿਆਦਾ ਮਿੱਠਾ ਨਹੀਂ ਹੁੰਦਾ, ਇਸ ਕਰਕੇ ਸਾਨੂੰ ਜਿਹੜਾ ਕੁਇੰਟਲ ਦੇ ਵਿੱਚ 9 ਕਿਲੋ ਗੁੜ ਪੈਂਦਾ, ਕਹਿਣ ਦਾ ਭਾਵ 50 ਰੁਪਏ ਦੇ ਆਸ ਪਾਸ ਸਾਨੂੰ ਗੰਨਾ ਹੀ ਪੈ ਰਿਹਾ। ਅਤੇ ਇੱਥੇ ਤੁਸੀਂ ਕਰਿਆਨੇ ਦੀ ਦੁਕਾਨ ਹੋਲਸੇਲ 'ਤੇ ਚਲ ਜਾਓ, ਉਹਨੇ ਕਹਿਣਾ ਭਾਅ ਜੀ 38 ਰੁਪਏ ਗੁੜ ਮਿਲ ਜੂ ਖਾਣ ਵਾਲਾ, ਚਾਹ ਇੱਕ ਨੰਬਰ ਬਣੂ। ਠੀਕ ਹੈ ਜੀ, ਸੋ ਕਹਿਣ ਦਾ ਮੇਰਾ ਭਾਵ ਕਿ ਖੇਰਾ ਫੇਰੀ ਬਹੁਤ ਜ਼ਿਆਦਾ ਇਸ ਕੰਮ ਦੇ ਵਿੱਚ, ਇਸ ਕਰਕੇ ਪਿਓਰਿਟੀ ਨੂੰ ਵੇਖਦੇ ਹੀ ਲੋਕ ਆਉਂਦੇ ਆ, ਸਾਹਮਣੇ ਕਾਊਂਟਰ ਲੱਗਾ, ਸਾਹਮਣੇ ਇੱਦਾਂ ਜਿੱਦਾਂ ਵੀਰ ਜੀ ਬੈਠੇ ਆ, ਇੱਦਾਂ ਬੈਠ ਕੇ ਕਸਟਮਰ ਜਿਹੜੇ ਆ ਗੁੜ ਬਣਾਉਂਦੇ ਆ। ਅਤੇ ਇਸ ਤਰ੍ਹਾਂ ਦੇ ਅੰਬਾਨੀਆਂ ਡਾਨੀਆਂ ਨੂੰ ਜਿਵੇਂ ਕਿਸਾਨ ਵੀਰ ਪਹਿਲਾਂ ਹੀ ਢਾਲ ਆ ਰਹੇ, ਉਹਨਾਂ ਨੂੰ ਵੀ ਢਾਲ ਲੱਗੇ ਜੀ, ਕਿਉਂ ਚੀਨੀ ਦਾ ਰੇਟ ਵੀ ਆਸਮਾਨੀ ਛੂ ਰਿਹਾ ਅਤੇ ਚੀਨੀ ਵੱਲ ਨਹੀਂ ਜਾਣ ਜੇ ਲੋਕ, ਜੇ ਆਪਣੀ ਘਰੇਲੂ ਚੀਜ਼ਾਂ ਇਸ ਤਰ੍ਹਾਂ ਮਿਲਣ ਸ਼ੁਰੂ। ਬਿਲਕੁਲ ਜੀ, ਇਸ ਏਰੀਏ ਦੇ ਵਿੱਚ ਜਿਹੜਾ ਬੰਦਾ ਥੋੜ੍ਹਾ ਜਿਹਾ ਅਵੇਅਰ ਆ, ਮੇਰੇ ਅਕੋਰਡਿੰਗ 50% ਇਹਨਾਂ ਪਿੰਡਾਂ ਦੇ ਲੋਕ ਜਿਹੜੇ ਸਾਡੇ ਕੋਲੋਂ ਗੁੜ ਖੜਦੇ ਆ, ਅਤੇ ਉਹ ਆਪ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ 5 ਰੁਪਈਏ ਹੋਰ ਵੀ ਲੈਣੇ ਲੈ ਲਓ, ਪਰ ਚੀਜ਼ ਇਵੇਂ
ਦੀ ਦਿਓ ਪਿਓਰ ਹੀ ਦਿਓ ਅਸੀਂ ਖੁਸ਼ ਹਾਂ ਤੁਹਾਡੇ ਪ੍ਰੋਡਕਟ ਤੋਂ ਮੈਨੂੰ ਇਹ ਦੱਸੋ ਪ੍ਰਕਿਰਿਆ ਕਿਸ ਤਰ੍ਹਾਂ ਹੁੰਦੀ ਬਣਾਉਣ ਦੀ ਸਾਰੀ ਜੀ ਕਿਵੇਂ ਬਣਦਾ ਜੋ ਮੈਂ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਗੰਨੇ ਦਾ ਧਿਆਨ ਰੱਖਿਆ ਜਾਂਦਾ ਵੈਸੇ ਤਾਂ ਗੁੜ ਕੋਈ ਮਤਲਬ ਨਹੀਂ ਤੁਸੀਂ ਗੰਨਾ ਜਿੱਥੋਂ ਮਰਜ਼ੀ ਲੈ ਆਓ ਗੰਨਾ ਲਿਆਂਦਾ ਜੀ ਉਹਨੂੰ ਕੋਲੂ ਦੇ ਵਿੱਚ ਪੀੜਿਆ ਵੇਲਣੇ ਦੇ ਵਿੱਚ ਪੀੜਿਆ ਉਹਦਾ ਰਸ ਨਿਕਲ ਆਉਣਾ ਜਿਹਨੂੰ ਆਪਾਂ ਰੋਹ ਕਹਿ ਦਿੱਤਾ ਜਾਂਦਾ ਰੋਹ ਨੂੰ ਅੱਗੇ ਵੱਡੇ ਭਾਂਡਿਆਂ ਦੇ ਵਿੱਚ ਪਾ ਕੇ ਉਹਨੂੰ ਗਰਮ ਕਰਨਾ ਅਤੇ ਉਹਦੇ 'ਚੋਂ ਪਾਣੀ ਸੁਕਾਉਣਾ ਜਦੋਂ ਪਾਣੀ ਸੁੱਕ ਜਾਣਾ ਤਾਂ ਆਟੋਮੈਟਿਕਲੀ ਉਹਨੂੰ ਸਾਫ਼ ਕਰ ਦੇਣਾ ਉਹਦੇ 'ਚੋਂ ਮੈਲ ਕੱਢ ਦੇਣੀ ਆ ਮਿੱਠੇ ਸੋਡੇ ਦੇ ਨਾਲ ਬੇਕਿੰਗ ਸੋਡਾ ਯੂਜ਼ ਕਰ ਲਓ ਜਾਂ ਤੁਸੀਂ ਭਿੰਡੀ ਦਾ ਪਾਣੀ ਵਰਤ ਸਕਦੇ ਹਾਂ ਆਪਾਂ ਉਹ ਚੀਜ਼ਾਂ ਦੇ ਨਾਲ ਮੈਲ ਕੱਢ ਕੇ ਗੁੜ ਬਣਾ ਲੈਣਾ ਪਰ ਇਹ ਤਾਂ ਇੱਕ ਨੋਰਮਲ ਪ੍ਰਕਿਰਿਆ ਹੈ ਇਸ ਤੋਂ ਇਲਾਵਾ ਤੁਸੀਂ ਗੰਨੇ ਦੀ ਕੁਆਲਿਟੀ 'ਤੇ ਕਿੰਨਾ ਕੁ ਧਿਆਨ ਦਿੰਦੇ ਹੋ ਕਿਉਂਕਿ ਅਸਲ ਗੁੜ ਤਾਂ ਗੰਨੇ 'ਚੋਂ ਹੀ ਆ ਰਿਹਾ ਨਾ ਹੁਣ ਗੰਨੇ ਨੂੰ ਕਿੰਨੇ ਕੈਮੀਕਲ ਪਏ ਆ ਕਿੰਨੀਆਂ ਖਾਦਾਂ ਪਈਆਂ ਉਹਦੇ 'ਤੇ ਵੇਖਣ ਦੀ ਲੋੜ ਆ ਕਿ ਗੰਨਾ ਕਿਹੜੀ ਪ੍ਰਕਿਰਿਆ 'ਚ ਤਿਆਰ ਕੀਤਾ ਅਗਰ ਤੁਸੀਂ ਉਹ 'ਤੇ ਬਿਨਾਂ ਸੋਚੇ ਸਮਝੇ ਹੀ ਉਹਦੇ 'ਤੇ ਜ਼ਹਿਰਾਂ ਪਾਈ ਜਾਓਗੇ ਬਿਨਾਂ ਸੋਚੇ ਸਮਝੇ ਹੀ ਖਾਦਾਂ ਪਾਈ ਜਾਓਗੇ ਤਾਂ ਗੁੜ ਦੀ ਕੁਆਲਿਟੀ 'ਤੇ ਆਟੋਮੈਟਿਕਲੀ ਫਰਕ ਪਏਗਾ ਸੋ ਉਸ ਚੀਜ਼ ਦੇ ਉੱਤੇ ਵੀ ਅਸੀਂ ਕੰਮ ਕਰਦੇ ਹਾਂ ਕਿ ਇੱਕ ਵਧੀਆ ਕੁਆਲਿਟੀ ਦਾ ਗੰਨਾ ਤਿਆਰ ਕੀਤਾ ਜਾਵੇ ਜਿਹਦੇ 'ਚ ਘੱਟ ਤੋਂ ਘੱਟ ਜ਼ਹਿਰ ਹੋਵੇ ਆਪ ਤਿਆਰ ਕਰੀਦਾ 3-4 ਕਿੱਲੇ ਸਾਡੇ ਕੋਲ ਆਪਣਾ ਗੰਨਾ ਹੈ ਜਿਨ੍ਹਾਂ ਨਾਲ ਅਸੀਂ ਕੰਟਰੈਕਟ ਕੀਤਾ ਜਿਨ੍ਹਾਂ ਕੋਲ ਗੰਨਾ ਲੈ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਰਾਬਤਾ ਕਾਇਮ ਕਰਦੇ ਹਾਂ ਜਾ ਕੇ ਵਿਜ਼ਿਟ ਕਰਦੇ ਹਾਂ ਵੀ ਤੁਸੀਂ ਇਹਦੇ 'ਤੇ ਕੀ ਪਾਉਣਾ ਅਤੇ ਕੀ ਨਹੀਂ ਪਾਉਣਾ ਪੰਜਾਬ ਦੀ ਨੌਜਵਾਨ ਜਾਂ ਪੰਜਾਬੀਆਂ ਨੂੰ ਮਿਹਨਤੀ ਮੰਨਿਆ ਜਾਂਦਾ ਹਮੇਸ਼ਾ ਹੀ ਪਰ ਹੁਣ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੇ ਇਸ ਤਰ੍ਹਾਂ ਸੋਚਦੀ ਹੈ ਕਿ ਅਸੀਂ ਲੇਬਰ ਬਾਹਰੋਂ ਲਾਈਏ ਆਪ ਮਿਹਨਤ ਕਰਨ ਤੋਂ ਭੱਜਦੇ ਹਾਂ ਜਾਂ ਸ਼ਰਮ ਮਹਿਸੂਸ ਕਰਦੇ ਹਾਂ ਕਿਵੇਂ ਦੇਖਦੇ ਹੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਸੋਚਦੇ ਹਾਂ ਕਿ ਅਸੀਂ ਜੱਟਵਾਦ ਦੇ ਨਾਲ ਜੁੜੇ ਹੋਏ ਹਾਂ ਜੱਟਾਂ ਦੇ ਮੁੰਡੇ ਅਸੀਂ ਆਪ ਦਿਹਾੜੀ ਲਾਵਾਂਗੇ ਕੀ ਕਹਿਣਾ ਚਾਹੁੰਦੇ ਹੋ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਸਾਡੇ ਨਾ ਇੱਕ ਜ਼ਿਮੀਂਦਾਰ ਆ ਜੱਟਾਂ ਵਾਲਾ ਨਾ ਇੱਕ ਕਿੱਲਾ ਵਾ ਸਾਡੇ ਇੱਥੇ ਧੌਣ ਦੇ ਵਿੱਚ ਜਿਹੜਾ ਸਾਡਾ ਸਿਰ ਨਹੀਂ ਨਮਾਉਣ ਦਿੰਦਾ ਇਹ ਬੜਾ ਜ਼ਰੂਰੀ ਆ ਕਿ ਅੱਜ ਸਾਨੂੰ ਆਪਣੀ ਸ਼ਰਮ ਜਿਹੜੀ ਉਹ ਚੀਜ਼ ਆ ਉਹਨੂੰ ਛੱਡਣਾ ਪਊਗਾ ਜਿੰਨੀ ਦੇਰ ਤੱਕ ਅਸੀਂ ਨੀਵੇਂ ਹੋ ਕੇ ਮਿਹਨਤ ਨਹੀਂ ਕਰਦੇ ਉਹ ਜੱਟਵਾਦ ਵਾਲਾ ਕਿੱਲਾ ਤੋੜਦੇ ਨਹੀਂ ਨਾ ਜੀ ਉਨੀ ਦੇਰ ਤੱਕ ਅਸੀਂ ਸਕਸੈਸ ਨਹੀਂ ਹੋ ਸਕਦੇ ਕਿਉਂਕਿ ਜ਼ਮੀਨਾਂ ਕਾਹਦੀ ਜੱਟਵਾਦੀ ਕਾਹਦੀ ਜ਼ਿਮੀਂਦਾਰੀ ਰਹਿ ਗਈ ਵੀਰ ਜੀ ਅੱਜ ਮੇਰੇ ਕੋਲ 10 ਆ ਕੱਲ੍ਹ ਨੂੰ 2 ਬੱਚੇ ਅਤੇ 5 ਹੋ ਜਾਣੇ ਆ ਇੰਨੀ ਕਰਤੂਤ ਨਹੀਂ ਹੈਗੀ ਮੇਰੇ 'ਚ ਕਿ ਮੈਂ 20 ਲੱਖ ਦਾ ਕਿੱਲਾ ਇੱਕ ਹੋਰ ਲਵਾ ਲਵਾਂ ਜੇ ਲੈ ਵੀ ਲਿਆ 10-11 ਕਰ ਲਏ ਫਿਰ ਵੀ 2 ਨੂੰ 5.5-5 ਹੀ ਆਉਣੇ ਆ ਹੈ ਨਾ ਜੀ ਅਤੇ ਐਟ ਦੀ ਐਂਡ ਮੈਨੂੰ ਮਿਹਨਤ 'ਤੇ ਹੀ ਆਉਣਾ ਪੈਣਾ ਅਤੇ ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਇਹ ਮਹਾਰਾਜ ਨੇ ਜੇ ਸਾਨੂੰ ਪਰਮੇਸ਼ਰ ਨੇ ਸਾਨੂੰ ਹੱਥ ਦਿੱਤੇ ਆ ਅਤੇ ਮਿਹਨਤ ਲਈ ਦਿੱਤੇ ਆ ਗੁਰੂ ਨਾਨਕ ਪਾਤਸ਼ਾਹ ਨੇ ਵੀ ਹਲ ਵਾਹਿਆ ਸੀਗਾ ਠੀਕ ਆ ਜੀ ਅਤੇ ਜੇ ਅਸੀਂ ਇਹ ਸੋਚ ਲਈਏ ਕਿ ਨਹੀਂ ਜੀ ਅਸੀਂ ਜ਼ਿਮੀਂਦਾਰ ਹਾਂ ਅਸੀਂ ਕੰਮ ਨਹੀਂ ਕਰਨਾ ਅਸੀਂ ਤਾਂ ਲੇਬਰ ਕੋ ਕਰਾਉਣਾ ਅਤੇ ਫਿਰ ਟਾਈਮ ਨਹੀਂ ਪਾਸ ਹੋਣਾ ਜੀ ਸਾਨੂੰ ਕੰਮ ਕਰਨਾ ਪੈਣਾ ਸਾਨੂੰ ਮਿਹਨਤ ਕਰਨੀ ਪੈਣੀ ਪਰਮਾਤਮਾ ਕਰੂਗਾ ਕਿਸੇ ਦਿਨ ਇਹੋ ਜਿਹਾ ਵੀ ਆਊਗਾ ਕਿ ਅਸੀਂ ਕੁਰਸੀ 'ਤੇ ਬਹਿਣ ਜੋਗੇ ਵੀ ਹੋ ਜਾਵਾਂਗੇ ਪਰ ਸਟਾਰਟ ਕੰਮ ਤੋਂ ਕਰਨਾ ਪੈਣਾ ਸਟਾਰਟ ਥੱਲੇ ਵਾਲੇ ਲੈਵਲ ਤੋਂ ਕਰਨਾ ਪੈਣਾ ਕਿੰਨੇ ਕੁ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਇੱਥੋਂ ਤੁਹਾਡੇ ਤੋਂ ਦੇਖੋ ਜੀ ਲਾਸਟ ਟਾਈਮ ਸਾਡੇ ਕੋਲ ਫੋਰਨ ਤੋਂ ਇਸ ਏਰੀਏ ਦੇ ਬਹੁਤ ਸਾਰੇ ਲੋਕ ਫੋਰਨ ਨੇ ਡੈਨਮਾਰਕ USA ਉਹਨਾਂ ਨੇ ਤਾਂ ਗੁੜ ਖੜਿਆ ਹੀ ਖੜਿਆ ਇਸ ਏਰੀਏ ਦੀ ਬੈਲਟ ਨੂੰ ਛੱਡ ਕੇ ਬਾਹਰ ਤੋਂ ਜਿਵੇਂ ਹੁਣ ਪਰਸੋਂ ਸਾਨੂੰ ਮੋਗੇ ਤੋਂ ਵੀਰ ਜੀ ਨੂੰ ਲੰਡੇ ਕੇ ਤੋਂ ਫੋਨ ਆ ਰਿਹਾ ਸੀਗਾ ਕੱਲ੍ਹ ਜਲੰਧਰ ਤੋਂ ਇੱਕ ਵੀਰ ਜੀ ਦਾ ਮੈਨੂੰ ਫੋਨ ਆ ਰਿਹਾ ਸੀ ਸਟਾਰਟ ਹੋ ਗਿਆ ਕਿ ਨਹੀਂ ਹੋ ਗਿਆ ਦੂਰ ਦੂਰ ਤੋਂ ਚਰਚੇ ਹੋ ਗਏ ਲੁਧਿਆਣ੾ ਤੱਕ ਵੇਖੋ ਉਸ ਏਰੀਆ ਦੁਆਬਾ ਏਰੀਏ ਦੇ ਵਿੱਚ ਗਾੜ ਹੈ ਗੰਨੇ ਦਾ ਉਹ ਲੋਕ ਉੱਥੇ ਵੇਲਣੇ ਬਹੁਤ ਨੇ ਪਰ ਫਿਰ ਵੀ ਉਹ ਲੋਕ ਬਹੁਤ ਸਾਰੇ ਲੋਕ ਐਵੇਂ ਦੇ ਆ ਜਿਹੜੇ ਜਲੰਧਰ ਲੁਧਿਆਣਾ ਠੀਕ ਹੈ ਜੀ ਸਾਡੇ ਕੋਲ ਆਉਂਦੇ ਆ 20 ਕਿਲੋਮੀਟਰ ਦਾ 25 ਕਿਲੋਮੀਟਰ ਦਾ ਰੇਡੀਅਸ ਤਾਂ ਹੈ ਹੀ ਆ 25 ਕਿਲੋਮੀਟਰ ਦਾ ਦਾਇਰਾ ਅਤੇ ਆਲੇ ਦੁਆਲੇ ਦਾ ਹੈ ਹੀ ਆ ਪਰ ਇਹ ਤੋਂ ਚੋਣਾਂ ਵੀਰ ਜੀ ਕਿਉਂਕਿ ਇਹ 3 ਦੋਸਤ ਨੇ ਜਿਹੜੇ ਇਸ ਵੇਲੇ ਮਿਸਾਲ ਬਣੇ ਹੋਏ ਨੇ ਪਿੰਡ ਦੇ ਵਿੱਚ ਰਹਿੰਦੇ ਨੇ ਪਰ ਮਿਸਾਲ ਪੈਦਾ ਕਰ ਰਹੇ ਨੇ ਵੀਰ ਜੀ ਤੁਹਾਡਾ ਨਾਮ ਜੀ ਜਗਪ੍ਰੀਤ ਸਿੰਘ ਹੈ ਜੀ ਇਹ ਵੀਰ ਜੀ ਤੁਹਾਡਾ ਨਾਮ ਸਰਬਜੀਤ ਸਿੰਘ ਜੀ ਤਿੰਨੋਂ ਇਸ ਇੱਕੋ ਪਿੰਡ ਦੇ ਹੋ ਹਾਂਜੀ ਇੱਕੋ ਪਿੰਡ ਦੇ ਜੀ ਮੈਂ ਪਹਿਲਾਂ ਹਜ਼ੂਰ ਸਾਹਿਬ ਰਿਹਾ ਵਾਂ ਐਜ ਏ ਗ੍ਰੰਥੀ ਡਿਊਟੀ ਕੀਤੀ ਹੈ ਕੀਰਤਨ ਡਿਊਟੀ ਕੀਤੀ ਆ ਮੈਂ ਜਿੱਦਾਂ ਹਾਂਗਕਾਂਗ ਮਲੇਸ਼ੀਆ ਸਿੰਗਾਪੁਰ ਥਾਈਲੈਂਡ ਇੱਥੇ ਮੈਂ ਹਜ਼ੂਰ ਸਾਹਿਬ ਵੱਲੋਂ ਬਾਬਿਆਂ ਵੱਲੋਂ ਹੀ 2-3 ਵਾਰੀ ਟੂਰ ਲਾ ਕੇ ਆਇਆ ਵਾਂ ਅਤੇ ਬਾਅਦ 'ਚ ਸਾਡਾ ਪਿਆਰ ਇੰਨਾ ਕਿ ਵੀ ਅਸੀਂ ਸੋਚਿਆ ਵੀ ਕੁਝ ਵੱਖਰਾ ਕਰੀਏ ਅਤੇ ਜਿਹਦੇ ਨਾਲ ਕਿ ਜਿਹੜੀ ਸਾਡੀ ਕਿਸਾਨੀ ਆ ਨਾ ਮੰਨ ਲਓ ਜਿੱਦਾਂ ਕਾਨੂੰਨ ਰੱਦ ਹੋ ਗਏ ਆ ਪਹਿਲਾਂ ਤਾਂ ਉਹ ਮੁਬਾਰਕਾਂ ਸਾਰਿਆਂ ਨੂੰ ਮੰਨ ਲਓ ਕੱਲ੍ਹ ਨੂੰ ਕਾਨੂੰਨ ਰੱਦ ਹੋ ਗਿਆ ਪਰ ਸਰਕਾਰ ਦਾ ਫਸਲ ਚੁੱਕਣ ਦਾ ਹੱਲ ਵੀ ਪੂਰਾ ਪਤਾ ਨਹੀਂ ਵੀ ਚੱਕੇ ਕਿ ਨਾ ਚੱਕੇ ਸਾਡੀ ਸੋਚ ਇਹ ਆ ਵੀਰਾਂ ਦੀ ਕਿ ਅਸੀਂ ਪਿੰਡ ਦੇ ਵਿੱਚ ਜਿੱਦਾਂ ਸਾਡਾ ਸਾਰਾ ਪਿੰਡ ਗੰਨਾ ਲਾਵੇ ਹੁਣ ਵੀ ਅਸੀਂ ਆਪਣੇ ਪਿੰਡਦਿਆਂ ਨੂੰ ਕਿਹਾ ਵਾ ਵੀ ਤੁਸੀਂ ਗੰਨਾ ਲਾਓ ਅਤੇ ਅਸੀਂ ਗੰਨਾ ਉਹ ਅਸੀਂ ਚੁੱਕਾਂਗੇ ਅਸੀਂ ਨਗਦ ਪੇਮੈਂਟ ਦਿੰਦੇ ਹਾਂ ਜਦੋਂ ਕੰਡਾ ਤੁੱਲ ਜਾਂਦਾ ਵਾ ਜਿਹੜੇ ਵੀਰਾਂ ਕੋਲ ਲੈਂਦੇ ਹਾਂ ਪਿਛਲੇ ਸਾਲ ਇੱਕ ਵੀਰ ਕੋਲ ਅਸੀਂ 7 ਲੱਖ ਦਾ ਗੰਨਾ ਲਿਆ ਵਾ ਨਗਦ ਪੈਸੇ ਦੇ ਕੇ ਉਹ ਇੰਨਾ ਵੀਰ ਖੁਸ਼ ਹੈ ਕਿ ਉਹ ਗਾਂ ਉਹਨੇ ਆਪਣੇ ਇੱਕ ਹੋਰ 20 ਸੱਜਣਾ ਮਿੱਤਰਾਂ ਨੂੰ ਗੰਨਾ ਲਵਾਇਆ ਵਾ ਸੋ ਸਾਡੀ ਮਨ ਦੀ ਸੋਚ ਇਹ ਵੀ ਇੱਕ ਤਾਂ ਇੱਥੇ ਰਹਿ ਕੇ ਕੰਮ ਕਰੀਏ ਅਤੇ ਇੱਕ ਸਾਡੀ ਜਿਹੜੀ ਡੁੱਬਦੀ ਜਾਂਦੀ ਕਿਸਾਨੀ ਆ ਉਹਨੂੰ ਨਗਦ ਪੇਮੈਂਟ ਦੇ ਕੇ ਜਿਹੜੇ ਕੋਈ ਮਿੱਲਾਂ ਦੇ ਵਿੱਚ ਸਾਲ ਪੈਸੇ ਨਹੀਂ ਮਿਲਦੇ ਅਤੇ ਅਸੀਂ ਇਹ ਚੀਜ਼ ਨੂੰ ਜਿਹੜੀ ਪ੍ਰਮੋਟ ਕਰਨ ਦਾ ਕਰਕੇ ਥੋੜ੍ਹਾ ਜਿਹਾ ਕਰ ਰਹੇ ਹਾਂ ਜੀ ਬਿਜ਼ਨਸ ਤਾਂ ਭਾਅ ਜੀ ਵਧੀਆ ਚੱਲ ਰਿਹਾ ਤੁਹਾਡਾ ਇੱਥੇ ਤੁਸੀਂ ਆ ਬੋਰਡ ਵੀ ਲਾਇਆ ਹੋਇਆ ਸੀ ਪੜ੍ਹ ਰਹੇ ਸੀ ਬੋਰਡ ਬਿਮਾਰੀਆਂ ਦਾ ਵੀ ਇਲਾਜ ਤੁਸੀਂ ਦੱਸਿਆ ਹੈ ਕਿ ਇਹਨਾਂ ਨਾਲ ਬਿਮਾਰੀਆਂ ਦਾ ਵੀ ਇਲਾਜ ਹੁੰਦਾ ਹੈ ਕਿੰਨੀ ਜੇ ਸੱਚਾਈ ਹੈ ਜਾਂ
ਤੁਸੀਂ ਨੌਜਵਾਨ ਜੋ ਹੱਟੇ ਕੱਟੇ ਜੋ ਬਾਹਰ ਕੀ ਕਰਨ ਜਾਣਾ, ਇੱਥੇ ਤੁਸੀਂ ਵੇਲ ਨਾ ਲਾਓ, ਅਸੀਂ ਫਿਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਇਆ। ਫਿਰ ਇਹ ਸਾਡੇ ਤੋਂ ਇਲਾਵਾ ਜੋ ਤੁਸੀਂ ਲਿਖ ਕੇ ਲਾਇਆ ਵਾ, ਇਹ ਤੁਸੀਂ ਯੂਟਿਊਬ 'ਤੇ ਕੱਢ ਕੇ ਦੇਖ ਲਓ, ਜਾਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਪੁੱਛ ਕੇ ਵੇਖ ਲਓ। ਇੱਕ ਗੰਨੇ ਦੇ ਵਿੱਚ ਨਾ ਇੱਕ ਵਰਾਇਟੀ ਆਉਂਦੀ ਆ ਕਮਾਦੀ, ਪੁਰਾਣੇ ਬਜ਼ੁਰਗ ਆਉਂਦੇ ਹੁੰਦੇ ਸੀ ਵੀ ਇਹ ਤੂੰ ਕਮਾਦੀ ਦਾ ਗੁੜ ਖਾਧਾ ਵਾ ਤੂੰ ਘੁਲਣਾ ਕਿਸੇ ਨਾਲ, ਕਹਿੰਦੇ ਉਹ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਆ, ਫਾਸਫੋਰਸ ਇੰਨਾ ਹੁੰਦਾ, ਆਇਰਨ ਇੰਨਾ ਹੁੰਦਾ ਵਾ ਕਿ ਉਹ ਬੰਦਾ ਕਹਿੰਦੇ ਇੱਕ ਡਲੀ ਖਾ ਲਈ ਉਹਦੀ ਨਾ ਅਤੇ ਉਹਦੀ ਜੇ ਉਹਦੀ ਰੋਹ ਪੀ ਲਓ ਤੁਹਾਨੂੰ ਕਾਲਾ ਪੀਲੀਆ ਵਾ, ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਪੀਲੀਆ ਦੂਰ ਹੋ ਜਾਂਦਾ ਵਾ। ਤੁਸੀਂ 8 ਤੋਂ ਵੱਧ ਮੇਰੇ ਖਿਆਲ 8 ਕੇ ਬਿਮਾਰੀਆਂ ਦੇ ਨਾਮ ਲਿਖਤੇ ਜਿਹਨਾਂ ਦਾ ਇਲਾਜ ਹੁੰਦਾ, ਕਿਹੜੀ ਕਿਹੜੀ ਮੇਨ ਬਿਮਾਰੀ ਆ ਜਿਹਨਾਂ ਦਾ ਇਲਾਜ? ਜਿਹੜੇ ਵੀਰ ਜੀ ਮੈਂ ਗਰੰਟੀ ਨਾਲ ਕਹਿੰਦਾ ਵਾ, ਇੱਕ ਮੈਂ ਅੰਮ੍ਰਿਤਧਾਰੀ ਸਿੰਘ ਹੋਣ ਦੇ ਨਾਤੇ, ਇੱਕ ਇਹ ਤਿੰਨੇ ਵੀਰ ਅਸੀਂ ਅੰਮ੍ਰਿਤ ਛਕਿਆ ਵਾ ਅਤੇ ਅਸੀਂ ਉਹ ਗੁਰੂ ਨਾਲ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਵੀ 10 ਦਿਨ ਕੋਈ ਇਹ ਨਹੀਂ ਵੀ ਸਾਡੇ ਕੋਲ ਗੁੜ ਲਓ, ਪਰ ਗੁੜ ਪਿਓਰ ਹੋਵੇ, ਉਹਦੀ ਇੱਕ ਡਲੀ ਖਾਓ ਸਵੇਰੇ ਨਾਲ ਗਰਮ ਪਾਣੀ ਪੀ ਲਓ, ਤੁਹਾਡੀ ਜਿੰਨੀਆਂ ਸਾਹ ਦੀਆਂ ਬਿਮਾਰੀਆਂ ਵਾ, ਕਬਜ਼ ਦੀ ਬਿਮਾਰੀ ਆ ਮੇਨ ਕਬਜ਼ ਦੀ ਬਿਮਾਰੀ ਜਿਹੜੀ ਤੁਹਾਡੀ ਦੂਰ ਹੋ ਜਾਊਗੀ। ਤਾਂ ਬੱਚਿਆਂ ਦੇ ਇੱਥੇ ਬਲਗਮ ਜੰਮ ਜਾਂਦੀ ਸਿਆਲ ਦੇ ਵਿੱਚ, ਉਹ ਤੁਸੀਂ ਗੁੜ ਦੀ ਡਲੀ ਖਵਾ ਲਓ, ਬਲਗਮ ਦੂਜੇ ਦਿਨ ਬਾਹਰ ਆ ਜਾਊਗੀ। ਅਤੇ ਇਹ ਤੁਸੀਂ ਪਰਤਾ ਕੇ ਵੇਖ ਲਓ, ਕੋਈ ਇਹ ਨਹੀਂ ਵੀ ਸਾਡਾ ਪ੍ਰਚਾਰ ਹੈ, ਜਿੱਥੇ ਵੀ ਤੁਸੀਂ ਕਿਤੇ ਗੁੜ ਮਿਲਦਾ ਵਾ ਪਿਓਰ ਗੁੜ ਹੋਵੇ, ਗੁੜ ਪਿਓਰ ਹੋਵੇ ਅਤੇ ਉਹ ਪਿਓਰ ਗੁੜ ਦੀਆਂ ਨਿਸ਼ਾਨੀਆਂ ਵੀ ਤੁਹਾਨੂੰ ਮੈਂ ਦੱਸ ਦਿੰਦਾ ਵਾ ਅੱਗੇ ਜਾ ਕੇ ਜੋ ਵੀ ਤੁਸੀਂ ਸਵਾਲ ਕਰੋਗੇ। ਪਿਓਰ ਗੁੜ ਜਿੱਦਾਂ ਕਿ ਆਪਾਂ ਬਹੁਤ ਸਾਰੇ ਗੁੜ ਜਿਹੜੇ ਆ ਉਹ ਕੈਮੀਕਲਾਂ ਨਾਲ ਬਣਦੇ ਆ, ਉਹ ਗੰਦਾ ਸੀਰਾ ਮਿਲਦਾ ਵਾ, 20 ਰੁਪਏ 30 ਰੁਪਏ ਕਿਲੋ ਦਾ ਗੁੜ ਬਣਾਉਂਦੇ ਆ, 40 ਰੁਪਏ ਵੇਚਦੇ ਆ, ਅਤੇ ਉਹ ਜਿਹੜੇ ਵਿੱਚ ਗੰਦੀ ਖੰਡ ਪਾਉਂਦੇ ਆ, ਹੋਰ ਕਈ ਚੀਜ਼ਾਂ ਪਾਉਂਦੇ ਆ। ਅਸੀਂ ਇੱਥੇ ਕਾਊਂਟਰ ਰੱਖਿਆ ਵਾ, ਸਾਹਮਣੇ ਸਾਡਾ ਗੁੜ ਬਣਦਾ ਵਾ, ਸਾਹਮਣੇ ਹੀ ਦਿੰਦੇ ਹਾਂ, 3 ਕੁਇੰਟਲ ਸਾਡਾ ਪਿਛਲੀ ਵਾਲੀ ਗੁੜ ਜਿਹੜਾ ਉਹ ਬਣਦਾ ਸੀ, ਅਤੇ ਪਰ ਅਸੀਂ ਜਿਹੜਾ ਕਿ ਸਾਡੇ ਕੋਲ ਸ਼ਾਮਾਂ ਨੂੰ ਘਰ ਖੜਨ ਜੋਗਾ ਗੁੜ ਨਹੀਂ ਹੁੰਦਾ, ਅਤੇ ਉਹ ਹੈ ਵੀ ਸਾਡੇ ਕੋਲ ਪਿਓਰ ਗੁੜ ਬਣਦਾ ਵਾ, ਅਸੀਂ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਂਦੇ। ਇਹ ਗਰੰਟੀ ਨਾਲ ਕਹਿੰਦੇ ਜੇ ਕੋਈ ਇਹ ਚੀਜ਼ ਸ਼ੋਅ ਕਰਦੇ ਵੀ ਤੁਹਾਡੇ ਗੁੜ ਦੇ ਵਿੱਚ ਫਲਾਣਾ ਕੈਮੀਕਲ ਪਿਆ ਵਾ, ਫਲਾਣੀ ਖੰਡ ਪਈ ਆ, ਫਲਾਣੀ ਆਹ ਚੀਜ਼ ਪਈ ਆ, ਆਹ ਥਾਂ ਦੇ ਸਮੇਤ ਹੀ ਆਪਣਾ ਸਭ ਕੁਝ ਹੀ ਉਹਨੂੰ ਅਰਪਣ ਕਰ ਦਾਂਗੇ ਵੀ ਆਹ ਲਿਖ ਕੇ ਦੇ ਦਾਂਗੇ ਵੀ ਤੂੰ ਆਹ ਸਾਡੇ ਕੋਲ ਲਿਖਿਆ ਪਿਆ ਵੀ ਉਸੇ ਵੇਲੇ ਲੈ ਲਿਓ ਜਗ੍ਹਾ ਸਭ ਕੁਝ ਜੇ ਕੋਈ ਮਿਲਾਵਟ ਕੱਢਦੇ ਸਾਡੇ ਗੁੜ 'ਚ। ਵੀਰ ਜੀ ਤੁਸੀਂ ਪੜ੍ਹੇ ਲਿਖੇ ਹੋ? ਹਾਂਜੀ ਮੈਂ ਪਲੱਸ 2 ਕੀਤੀ ਆ। ਇਹ ਦੂਸਰੇ ਵੀਰ ਨੇ? ਹਾਂ ਦੂਸਰੇ ਵੀਰ ਨੇ ਪਲੱਸ 2 ਕੀਤੀ ਆ। ਸੋਚਿਆ ਨਹੀਂ ਕਿ ਬਾਹਰ ਜਾਈਏ ਜਾਂ ਵਿਦੇਸ਼ਾਂ ਵੱਲ ਜਾਂਦੀ ਆ, ਆਪਣੇ ਪਿੰਡਾਂ ਦੇ ਜ਼ਿਆਦਾਤਰ ਗੱਲ ਕੀਤੀ ਜਾਵੇ ਤਾਂ ਪਿੰਡ ਵੀਰ ਸਾਡੇ ਨੇ ਜਿਹੜੇ ਵਿਦੇਸ਼ ਵੱਲ ਨੂੰ ਜ਼ਿਆਦਾ ਜਾਂਦੇ ਨੇ, ਤੁਸੀਂ ਨਹੀਂ ਸੋਚਿਆ ਵਿਦੇਸ਼ ਜਾਇਆ? ਬਿਲਕੁਲ ਜੀ, ਮੈਂ ਪਹਿਲਾਂ ਤਾਂ ਦੱਸ ਰਿਹਾ ਕਿ ਮੈਂ ਕੀਰਤਨ ਕਰਦਾ ਸੀ ਅਤੇ ਮੈਂ ਕੀਰਤਨ ਦੇ ਤੌਰ 'ਤੇ ਵਿਦੇਸ਼ ਹੋ ਕੇ ਆਇਆ ਵਾਂ 5-7 ਦੇਸ਼ਾਂ ਦੇ ਵਿੱਚ, ਪਰ ਬਾਅਦ 'ਚ ਸਾਡੀ ਸੋਚ ਅਸੀਂ ਵੀਰਾਂ ਦੀ ਪਿੰਡ ਵੀ ਸਾਡੀ ਸੋਚ ਇਹੋ ਹੀ ਆ ਵੀ ਜਿੰਨੇ ਜਾਣੇ ਨਾ ਸਾਡੀ ਸੁਸਾਇਟੀ ਆ, ਅਸੀਂ ਪਿੰਡ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਵੀ ਜਿਹੜੀ ਅੱਗ ਵਾ ਉਹ ਪਰਾਲੀ ਨੂੰ ਨਹੀਂ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਜਿਹੜੀਆਂ ਔਰਗੈਨਿਕ ਜਿਹੜੀਆਂ ਚੀਜ਼ਾਂ ਜਿੱਦਾਂ ਕੋਈ ਸਬਜ਼ੀਆਂ ਔਰਗੈਨਿਕ ਉਹਦਾ ਬੜਾ ਪ੍ਰਚਾਰ ਕਰਦੇ ਹਾਂ, ਬੜਾ ਜਿਹੜਾ ਵੀਟ ਗ੍ਰਾਸ ਦੀ ਸੇਵਾ ਕੀਤੀ ਆ, ਅਤੇ ਇੱਥੇ ਰਹਿ ਕੇ ਅਸੀਂ ਮਿੱਟੀ ਨਾਲ ਜੁੜ ਕੇ ਜਿਹੜਾ ਕੋਈ ਕੰਮ ਕਰਨਾ ਚਾਹੁੰਦੇ ਸੀ, ਅਤੇ ਪਰ ਅਸੀਂ 2 ਸਾਲ ਬੜੇ ਘਰੋਂ ਸਾਨੂੰ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਘਰ ਦੇ ਆਉਂਦੇ ਜੀ ਇਹ ਕਿਹੜਾ ਕੰਮ ਸ਼ੁਰੂ ਕਰ ਲਿਆ 'ਚ ਤਾਂ ਜੂਆਂ ਪੈ ਜਾਣੀਆਂ ਵਾ, ਕਿਉਂਕਿ ਸਾਡੇ ਬਜ਼ੁਰਗ ਕੱਢਦੇ ਹੁੰਦੇ ਸੀ ਅਤੇ ਉਹ ਕਹਿੰਦੇ ਤੇ ਵੀ ਇਹ ਤਾਂ ਜੂਆਂ ਨਹੀਂ ਨਿਕਲਦੀਆਂ ਰੋਹ ਦਾ ਕਰਕੇ ਮਿੱਠਾ ਲੱਗ ਜਾਂਦਾ ਵਾ, ਅਤੇ ਅੱਜ ਸਾਡੇ ਬਜ਼ੁਰਗ ਇੰਨੇ ਖੁਸ਼ ਹੁੰਦੇ ਆ ਵੀ ਤੁਸੀਂ ਇੱਥੇ ਰਹਿ ਕੇ ਉਹ ਕੰਮ ਕਰਕੇ ਵਿਖਾਲਤਾ ਵਾ ਵੀ ਜਿਹੜਾ ਸਾਨੂੰ ਤੁਹਾਡੇ 'ਤੇ ਪ੍ਰਾਊਡ ਫੀਲ ਹੁੰਦਾ ਵਾ, ਪਰਿਵਾਰ ਲਈ ਵੀ ਪੂਰਾ ਟਾਈਮ ਦਿੰਦਾ। ਹਾਂ ਪਰਿਵਾਰ ਲਈ ਵੀ ਪੂਰਾ ਟਾਈਮ ਦੇਈਦਾ ਵਾ, ਪਰਿਵਾਰ ਸਹਿਯੋਗ ਦਿੰਦਾ ਵਾ, ਜਿੱਦਾਂ ਸਾਨੂੰ ਇਹ ਖੁਸ਼ੀ ਆ ਵੀ ਅਸੀਂ 8-10 ਬੰਦਿਆਂ ਨੂੰ ਰੋਜ਼ਗਾਰ ਦਿੱਤਾ ਵਾ, ਅਤੇ ਇੱਥੇ ਜਿਹੜੇ ਕੰਮ ਕਰਦੇ ਆ ਕੋਈ ਪਿੰਡ ਜਿਹੜੇ ਕੋਈ ਗੰਨਾ ਵੱਢਦੇ ਆ ਕੋਈ ਜਿਹੜੇ ਉਹਨਾਂ ਨੂੰ ਛਿੱਲਦੇ ਆ ਲੈ ਕੇ ਆਉਂਦੇ ਆ, ਅਤੇ ਅਸੀਂ ਰੋਜ਼ਗਾਰ ਦੇਣ ਡੇ ਹਾਂ, ਅਤੇ ਨਾਲ ਪਰਿਵਾਰ ਬੜਾ ਸਾਥ ਦਿੰਦਾ ਸਾਡਾ ਸਾਰਿਆਂ ਦਾ, ਪ੍ਰਸ਼ਾਦਾ ਪਾਣੀ ਮਗਰ ਉਹ ਘੱਲਦਾ ਲੇਵਰ ਦਾ ਸਾਰਾ ਪਕਾ ਕੇ, ਮੇਰੀ ਮਿਸਜ ਵੀ ਇਹਨਾਂ ਦੀ ਵਾਰੀ ਮਿਸਜ ਜਿਹੜੇ ਸਾਰੇ ਭੇਜਦੇ ਆ, ਅਤੇ ਇਸ ਤਰ੍ਹਾਂ ਜੀ। ਹਾਂਜੀ ਤੁਸੀਂ ਵੇਖ ਰਹੇ ਹੋ ਜੀ ਤਿੰਨਾਂ ਦੋਸਤਾਂ ਨੇ ਇੱਕ ਬਿਜ਼ਨਸ ਵਧੀਆ ਚਲਾ ਲਿਆ ਆ, ਭਾਅ ਜੀ ਦੁਬਾਰਾ ਤੁਹਾਡੇ ਤਾਂ ਹੀ ਆਉਣਾ, ਮੈਂ ਤੁਹਾਨੂੰ ਕਿਹਾ ਸੀ ਦੁਬਾਰਾ ਆਵਾਂਗੇ ਤੁਹਾਡੇ ਤਾਂ ਹੀ, ਮੈਨੂੰ ਪਤਾ ਚੱਲਿਆ ਮਸ਼ੀਨ ਵੀ ਤੁਸੀਂ ਜਿਹੜੀ ਹੈ ਸਪੈਸ਼ਲ ਲੈਂਦੀ ਹੈ ਵੇਲਣੇ ਵਾਲੀ? ਹਾਂਜੀ ਹਾਂਜੀ ਜੀ, ਇਹ ਗੁਜਰਾਤ 'ਚੋਂ ਮੰਗਾਇਆ ਸੀ ਕ੍ਰਸ਼ਰ। ਹਾਂਜੀ ਇਹਦੀ ਜਿਹੜੀ ਯੀਲਡ ਆ ਜਿਹੜਾ ਉਹਨੇ ਰਸ ਕੱਢਣਾ ਉਹੀ ਵੱਧ ਕੱਢਦਾ, ਮਤਲਬ ਵਧੀਆ ਕੁਆਲਿਟੀ ਦਾ ਬਣਿਆ, ਕਿਉਂਕਿ ਪਹਿਲਾਂ ਕੀ ਸੀਗਾ ਬਟਾਲਾ ਮੇਡ ਜਾਂ ਬੈਰਾਮ ਉਹ ਜਿਹੜੇ ਕਹਿ ਲਓ ਕਿ ਜਿਹੜਾ ਪੁਰਾਣਾ ਜਿੱਦਾਂ ਅੱਜ ਤੋਂ 100 ਸਾਲ ਪਹਿਲਾਂ ਦਾ ਜਿੱਦਾਂ ਦਾ ਸੈਟਅਪ ਤੁਰਿਆ ਆਉਂਦਾ ਸੀ ਉਦੋਂ ਪਹਿਲਾਂ ਬਲਦਾਂ ਦੇ ਉੱਪਰ ਗੁੜ ਕੱਢਦੇ ਸੀ ਬਜ਼ੁਰਗ, ਉਹ ਜਿੱਦਾਂ ਦਾ ਉਹ ਮੱਝਾਂ ਵਾਲਾ ਡੰਗਰਾਂ ਵਾਲਾ ਜਿਹੜਾ ਗੁੜ ਕੱਢਣ ਵਾਲਾ ਵੇਲਣਾ ਉਹਨੂੰ ਹੀ ਉਹਨਾਂ ਨੇ ਅਪਗ੍ਰੇਡ ਕੀਤਾ ਸੀ, ਪਰ ਉਹਦੀ ਜਿਹੜੀ ਉਤਪਾਦ ਸੀਗਾ ਜਿਹੜਾ ਉਹਦਾ ਰਸ ਸੀਗਾ ਉਹ ਪੂਰਾ ਨਹੀਂ ਸੀ ਨਿਕਲਦਾ, ਅਤੇ ਉਹਨੂੰ ਫਿਰ ਇਹਨਾਂ ਨੇ ਜਿਹੜਾ ਹੁਣ ਅੱਜ ਕੱਲ੍ਹ ਪ੍ਰੋਪਰ ਇੰਡਸਟਰੀ ਦੇ ਥਰੂ ਬਣ ਕੇ ਵਧੀਆ ਇਹਦੀ ਯੀਲਡ ਆ, ਇਹਦਾ ਰਸ ਵੱਧ ਨਿਕਲਦਾ, ਚੂਰਾ ਵਧੀਆ, ਮਤਲਬ ਜੇ ਕਿਸੇ ਨੇ ਕਮਰਸ਼ੀਅਲ ਲੈਵਲ 'ਤੇ ਕੰਮ ਕਰਨਾ ਤਾਂ ਫਿਰ ਮੈਂ ਸੋਚਦਾ ਵੀ ਇਹ ਕ੍ਰਸ਼ਰ ਲਾਉਣਾ ਚਾਹੀਦਾ। ਵੀਰ ਜੀ ਮੈਂ ਦੋਨਾਂ ਭਰਾਵਾਂ ਦੀ ਇੰਟਰਵਿਊ ਲੈ ਲਈ, ਨਾਰਾਜ਼ ਤਾਂ ਨਹੀਂ ਹੋ ਰਹੇ ਜੇ ਦੋਨੋਂ ਫ੍ਰੀ ਬੈਠੇ ਤੁਹਾਨੂੰ ਕੰਮ 'ਤੇ ਲਾਇਆ ਹੋਵੇ ਇਹਨਾਂ ਨੇ? ਨਹੀਂ ਕੋਈ ਇੱਦਾਂ ਦੀ ਗੱਲ ਨਹੀਂ ਜੀ। ਹਾਂਜੀ ਬਹੁਤ ਵਧੀਆ। ਹਾਂਜੀ ਹਾਂਜੀ ਬਹੁਤ ਬਾਬੇ ਦੀ ਕਿਰਪਾ ਜੀ, ਪਿਆਰ ਉਸ ਤਰ੍ਹਾਂ ਰਹਿੰਦਾ ਜੀ ਭਾਵੇਂ ਜੋ ਆਵੇ ਨਾ ਆਵੇ। ਨਹੀਂ ਬਿਲਕੁਲ ਜੀ,
सरपंच साहब किवें देखते हो नौजवान जिहड़े कि मिसाल बने हुए ने, बहुत सारी नौजवान पीढ़ी है जिहड़ी विदेशों नूं जा रही है, पढ़ लिख के भी सोचते हैं कि पंजाब दे विच कम नहीं करना, बेरोजगारी है जां विदेशों वल नूं जा रहे हैं, पर ये तिने दोस्त मिसाल बने ने, अपना ही बिजनेस चला रहे हैं, किवें देखते जी? ये मेरे नाल दे पिंड तों छोटे वीर ने, इन्हां ने पिछले साल तों ये काम शुरू किया, तो इन्ना क वधिया लगा कि रादर दैन आपां बाहर जा के लोगों की नौकरी करिए, उहदे च इन्हां अपना वीरां ने बिजनेस शुरू किया, तो रब ने इन्हां नूं, रब कहिंदे ना किसे दी मेहनत नहीं रखदा, इन्हां वीरां ने अपना काम शुरू किया तो रब ने इन्हां नूं बहुत वधिया जिहड़ा हैगा वा अज दी डेट च इन्हां दा बिजनेस चलदा पिया। असीं तां इहो ही दुआ करदे हां कि गुरु साहब मेहर करन, इन्हां नूं दिन दुगणी ते रात चौगणी तरक्की बख्शन जी। सो तुसीं देख रहे हो जी वीरां ने जिहड़ा अपना इत्थे बिजनेस जिहड़ा वधिया सैट किया, बहुत सारे नौजवान ने साडे जिहड़े सोचते हैं कि पंजाब दे विच जां भारत दे विच जिहड़ा है बेरोजगारी है, पर अपनी मेहनत होवे तां बंदे लई इत्थे ही सारियां चीज़ां मिल जांदियां ने, उही हालात बने हुए ने कि इत्थे वीरां ने जिहड़ा साबित कर दिता तिन्नां दोस्तां ने कि इत्थे भी वधिया बिजनेस चलाया जा सकदा। सो मैनूं दिओ इजाजत, मैं हाँ तुहाडा दोस्त धर्मवीर जलाली।